ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम। जी आया ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। अस्सलाम वालेकुम। ਅੱਜ ਮੈਂ ਤਕਰੀਬਨ 2 ਮਹੀਨੇ ਦੇ ਵਕਫੇ ਤੋਂ ਬਾਅਦ ਤੁਹਾਡੀ ਖਿਦਮਤ 'ਚ ਹਾਜ਼ਰ ਹੋਇਆ ਤੇ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਆਇਆ। ਦਰਅਸਲ ਮੇਰਾ ਹਾਰਟ ਦਾ ਮਸਲਾ ਸੀ, ਕਾਫੀ ਦੇਰ ਤੋਂ ਚੱਲਿਆ ਆ ਰਿਹਾ ਸੀ ਤੇ ਫਰਵਰੀ 'ਚ ਮੇਰੀ ਬਾਈਪਾਸ ਸਰਜਰੀ ਹੋ ਗਈ, ਜਿਸ ਵਜ੍ਹਾ ਤੋਂ ਮੈਨੂੰ ਇਹ ਲੰਬੀ ਛੁੱਟੀ ਕਰਨੀ ਪਈ। ਹੁਣ ਮੇਰੀ ਤਬੀਅਤ ਕਾਫੀ ਬਿਹਤਰ ਹੈ, ਅੱਲਾ ਰੱਬੁਲ ਇੱਜ਼ਤ ਦਾ ਬਹੁਤ ਅਹਿਸਾਨ ਹੈ। ਤੁਹਾਡੇ ਵਰਗੇ ਦੋਸਤਾਂ ਦੀਆਂ ਅਜ਼ੀਜ਼ਾਂ ਦੀਆਂ ਦੁਆਵਾਂ ਵੀ ਬਹੁਤ ਸ਼ਾਮਲ ਰਹੀਆਂ ਤੇ ਮੈਂ ਤਕਰੀਬਨ ਕਾਫੀ ਹੱਦ ਤੱਕ ਠੀਕ ਹਾਂ। ਬਸ ਵੀਕਨੈਸ ਹੈ, ਬਾਕੀ ਮਾਮਲਾ ਤਕਰੀਬਨ ਬਿਹਤਰ ਆ ਤੇ ਮੈਂ ਇਨਸ਼ਾਅੱਲਾ ਬਹੁਤ ਜਲਦੀ ਬਿਲਕੁਲ ਸਿਹਤਯਾਬ ਹੋ ਜਾਊਂਗਾ। ਫਿਰ ਇਨਸ਼ਾਅੱਲਾ ਪ੍ਰੋਪਰ ਵੀਡੀਓ ਆਉਣਗੀਆਂ ਤੇ ਛੋਟੀ ਜਿਹੀ ਵੀਡੀਓ ਅੱਜ ਮੈਂ ਜਿਹੜੀ ਲੈ ਕੇ ਆਇਆ ਇਹ ਹੈ ਸਟ੍ਰਾਬੇਰੀ ਦਾ ਮਿਲਕ ਸ਼ੇਕ। ਗਰਮੀਆਂ ਦਾ ਆਗਾਜ਼ ਹੋ ਗਿਆ, ਸਟ੍ਰਾਬੇਰੀ ਦਾ ਕਾਫੀ ਅੱਛਾ ਸੀਜ਼ਨ ਹੈ। ਸਭ ਤੋਂ ਪਹਿਲੇ ਅਸੀਂ ਸਟ੍ਰਾਬੇਰੀ ਨੂੰ ਸਾਈਡ ਤੋਂ ਪੱਤੇ ਵਗੈਰਾ ਕੱਟ ਦਿਆਂਗੇ ਤੇ ਇਹਦੇ 2-2 ਪੀਸ ਬਣਾ ਲਾਂਗੇ। ਵੈਸੇ ਤੁਸੀਂ ਸਿੰਗਲ ਪੀਸ ਨਾਲ ਵੀ ਮਿਲਕ ਸ਼ੇਕ ਬਣਾ ਸਕਦੇ ਹੋ, ਲੇਕਿਨ ਮੈਂ ਛੋਟੇ ਛੋਟੇ 2 ਪੀਸ ਬਣਾ ਰਿਹਾ, ज़रा आसानी रहेगी। ਸਾਡੀ ਸਾਰੀ ਸਟ੍ਰਾਬੇਰੀ ਇਸ ਤਰ੍ਹਾਂ ਕੱਟ ਹੋ ਗਈ ਹੈ। ਹੁਣ ਅਸੀਂ ਮਿਕਸਿੰਗ ਜੱਗ ਵਿੱਚ ਥੋੜ੍ਹਾ ਜਿਹਾ ਦੁੱਧ ਸ਼ਾਮਿਲ ਕਰਦੇ ਹਾਂ। ਮੈਂ ਤਕਰੀਬਨ 2 ਗਲਾਸ ਦੁੱਧ ਸ਼ਾਮਿਲ ਕਰ ਰਿਹਾ ਹਾਂ, ਤੁਸੀਂ ਆਪਣੀ ਮਰਜ਼ੀ ਨਾਲ ਦੁੱਧ ਵਧਾ ਜਾਂ ਘਟਾ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਕੱਟੀ ਹੋਈ ਸਟ੍ਰਾਬੇਰੀ ਸ਼ਾਮਿਲ ਕਰ ਦਿੰਦੇ ਹਾਂ। ਮੇਰੀ ਵੀਡੀਓ ਤੁਸੀਂ YouTube ਤੋਂ ਇਲਾਵਾ ਫੇਸਬੁੱਕ 'ਤੇ ਵੀ ਦੇਖ ਸਕਦੇ ਹੋ, ਫੇਸਬੁੱਕ ਪੇਜ ਨੂੰ ਜ਼ਰੂਰ ਲਾਈਕ ਕਰ ਦਿਓ। ਹੁਣ ਤੁਸੀਂ ਇਸ ਵਿੱਚ ਜ਼ਾਇਕਾ ਚੀਨੀ ਸ਼ਾਮਿਲ ਕਰ ਲਓ ਤੇ ਜੱਗ 'ਤੇ ਢੱਕਣ ਦਿਓ ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਓ। ਸਟ੍ਰਾਬੇਰੀ ਔਰ ਦੁੱਧ ਅੱਛੀ ਤਰ੍ਹਾਂ ਮਿਕਸ ਹੋ ਗਿਆ। ਹੁਣ ਅਸੀਂ ਇਹਦੇ ਠੰਡਾ ਕਰਨ ਵਾਸਤੇ ਥੋੜ੍ਹੀ ਜਿਹੀ ਬਰਫ਼ ਸ਼ਾਮਿਲ ਕਰ ਲੈਂਦੇ ਹਾਂ ਤੇ 1-1.5 ਮਿੰਟ ਮਜ਼ੀਦ ਮਿਕਸ ਕਰ ਲੈਂਦੇ ਹਾਂ ਤੇ ਸਟ੍ਰਾਬੇਰੀ ਦਾ ਮਿਲਕ ਸ਼ੇਕ ਸਾਡਾ ਤਿਆਰ ਹੋ ਗਿਆ। ਜਿਨ੍ਹਾਂ ਦੋਸਤਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸਟ੍ਰਾਬੇਰੀ ਦਾ ਮਿਲਕ ਸ਼ੇਕ ਬਿਲਕੁਲ ਤਿਆਰ ਹੈ, ਠੰਡਾ ਠੰਡਾ ਸਰਵ ਕਰੋ ਤੇ ਮੇਰੇ ਵਾਸਤੇ ਦੁਆ ਵੀ ਕਰਿਓ ਕਿ ਅੱਲਾਹ ਤਾਲਾ ਮੈਨੂੰ ਮਜ਼ੀਦ ਜਲਦੀ ਸਿਹਤਯਾਬ ਕਰ ਦੇਵੇ। ਮੇਰੀ ਵੀਡੀਓ ਦੇਖਣ ਦਾ ਬਹੁਤ ਸ਼ੁਕਰੀਆ। अस्सलाम वालेकुम।